ठीक है जी, तो ਆਪਾਂ ਨਾ ਰੀਆਰਡਰ ਤੋਂ ਸ਼ੁਰੂ ਕਰਦੇ ਹਾਂ। ਹੁਣ ਆ ਰੀਆਰਡਰ ਨੂੰ ਅਗਰ ਤੁਸੀਂ ਸਕੈਮ ਐਂਡ ਸਕੈਨ ਕਰਕੇ ਦੇਖਾਂਗੇ ਤੇ ਤੁਹਾਨੂੰ ਸਮਝ ਆਊਗਾ ਕਿ ਆ ਰੀਆਰਡਰ ਜਿਹੜਾ ਹੈਗਾ, ਧਿਆਨ ਨਾਲ ਦੇਖੋ, ਰਗਬੀ ਤੇ ਵੇਲਸ ਦੇ ਬਾਰੇ ਗੱਲ ਹੋ ਰਹੀ ਹੈ। ਠੀਕ ਹੈ, ਤੇ ਹੁਣ ਅਗਰ ਇਤੋਂ ਦੇਖੀਏ ਰਗਬੀ ਇਨ ਵੇਲਸ ਇਜ਼ ਪਾਰਟਿਕੂਲਰਲੀ ਸਟਰੋਂਗ ਐਗਜ਼ਾਮਪਲ। ਜੇ ਐਗਜ਼ਾਮਪਲ ਹੈ ਤੇ ਯਾਦ ਰੱਖੋ ਕਿ ਵਿੱਚ ਵਾਲੇ ਦਾ ਹੀ ਸੈਂਟੈਂਸ ਹੋਏਗਾ। ਓਕੇ, ਕਿਉਂਕਿ ਐਗਜ਼ਾਮਪਲ ਜਿਹੜਾ ਸਟਰਕਚਰ ਹੁੰਦਾ, ਸਟਰਕਚਰ ਹਮੇਸ਼ਾ ਇੰਟਰੋਡਕਸ਼ਨ, ਬੋਡੀ, ਐਗਜ਼ਾਮਪਲ ਦੀ ਕੰਕਲੂਜਨ ਦੇ ਬੇਸ ਤੇ ਹੁੰਦਾ। ਹੁਣ ਅਗਰ ਬਾਕੀ ਵੇਸ ਚ ਦੇਖੀਏ ਤੇ ਆਪਾਂ ਅਗਰ ਬਾਕੀ ਸੈਂਟੈਂਸ ਪੜ੍ਹ ਕੇ ਦੇਖੀਏ, ਇਨ ਮੈਨੀ ਵੇਜ਼ ਰਗਬੀ ਇਨ ਵੇਲਸ डिफाइंस किस लिए फ्रॉम आउटसाइड वेल्स टू, मतलब किसी चीज की एडिशन है, तो आही पहला सेंटेंस होना चाहिए। Citizens commonly identify with the nation in the context of major sporting events. Imagining the nation is easier when there is a national team playing another nation. ठीक है, ਤੇ ਇਹਦੇ ਬਾਅਦ ਆਪਾਂ ਕਿਹੜੀ ਚੀਜ਼ ਲਾ ਸਕਦੇ ਹਾਂ। ਓਕੇ, ਹੁਣ ਗੱਲ ਅਗਰ ਦੇਖੀਏ ਬਾਕੀ ਸੈਂਟੈਂਸਸ ਤੋਂ, ਤੇ ਵੇਲਸ ਦੀ ਗੱਲ ਹੋ ਰਹੀ ਹੈ। ਆ ਇੱਕ ਓਪਨਿੰਗ ਸੈਂਟੈਂਸ ਸੀਗਾ ਕਿ ਸਿਟੀਜ਼ਨਸ ਕਿਸੇ ਨਾ ਕਿਸੇ ਸਪੋਰਟ ਦੇ ਨਾਲ ਐਸੋਸੀਏਟ ਕਰਦੇ ਹਨ, ਤੇ ਆਈ ਥਿੰਕ this should be the next sentence, because rugby in Wales is a particularly strong example of this phenomena. ਕਿਹੜੇ phenomena ਦੀ ਗੱਲ ਕਰ ਰਹੇ ਹੋ ਤੁਸੀਂ? ਕਿਹੜੇ phenomena ਦਾ? Being perhaps the main thing that unites people in Wales. ठीक है, ਤੇ ਜਦੋਂ ਆ ਦੋ ਚੀਜ਼ ਨੂੰ ਦੇਖੋਗੇ ਤੇ ਆ this phenomena ਇਸ ਚੀਜ਼ ਦੀ ਇੰਟਰੋਡਕਸ਼ਨ ਲੈ ਰਿਹਾ। ਓਕੇ, ਹੁਣ ਅਗਰ ਇੱਥੇ ਦੇਖੀਏ, from outside Wales to, it is a rugby that commonly defines a nation. Not really, I don't think it should be this way. I think it should be this. In many ways, rugby in Wales defines what Wales is and what people in Wales share. ਤੇ ਉਸੇ ਆਈਡੀਆ ਨੂੰ ਕੰਟੀਨਿਊ ਕਰ ਰਿਹਾ ਹੈ ਨਾ, ਕਿਉਂਕਿ ਇੱਥੇ ਕਹਿ ਰਹੇ ਕਿ ਵੇਲਸ ਤੇ ਪੀਪਲ ਨੂੰ ਯੂਨਾਈਟ ਕਰਦਾ ਹੈ। ਹੁਣ ਲੋਕੀ ਯੂਨਾਈਟ ਕਿੱਥੋਂ ਹੁੰਦੇ ਆ ਕਿ ਰਗਬੀ ਇਜ਼ ਵਾਟ ਵੇਲਸ ਡਿਫਾਈਨਸ, ਵੇਲਸ ਇਜ਼ ਵਾਟ ਪੀਪਲ ਇਨ ਵੇਲਸ ਸ਼ੇਅਰ। ਤੇ ਯੂਨਾਈਟ ਕਿੱਥੋਂ ਦੀ ਹੁੰਦੇ ਜਦੋਂ ਆਪਾਂ ਸ਼ੇਅਰ ਕਰਦੇ ਹਾਂ। from outside Wales to, it is rugby that commonly defines a nation, with the sport providing both widespread interest and one of the few positive associations of outsiders' perception of Wales. ਬਾਹਰੋਂ ਦੀ ਵੀ ਔਰ ਅੰਦਰੋਂ ਦੀ ਵੀ, ਆ ਦੋ ਤਰੀਕੇ ਦੀ ਵੱਖਰੀ ਚੀਜ਼ਾਂ ਨੇ। ਤੇ let's have a look. There you go. ਯਾਦ ਰੱਖੋ ਆ ਇੱਕ ਕਨਸੈਪਟ ਹੈ। ਇਸ next sentence ਜੋ ਇਸ ਐਗਜ਼ਾਮਪਲ ਇਸ phenomenon ਦਾ, and then ਇਹਦੇ ਵਿੱਚ ਹੀ ਆਪਾਂ ਰਗਬੀ ਨੂੰ ਕੰਟੀਨਿਊ ਕਰਤਾ ਵੇਲਸ ਨਾਲ ਕਿ ਲੋਕੀ ਯੂਨਾਈਟ ਤਦ ਹੁੰਦੇ ਜਦੋਂ ਆਪਾਂ ਸ਼ੇਅਰ ਕਰਦੇ ਹਾਂ। ਤੇ ਉਹਦੇ ਬਾਅਦ ਆ ਲਾਸਟ ਵਿੱਚ ਤੁਹਾਡਾ ਕੰਕਲੂਜਨ ਹੈ।